مومنوں نو قرآن مجید دی تلاوت سناواں تے سارے مومن میرا ساتھ دے سو. اچھا بڑی مہربانی. چلو ٹھیک ہے, تہاڈے ذہناں دے وچ جتنی جتنی قرآن مجید دی عظمت بلند ہے, ہکا پڑھو اچھی پڑھو, ذکر شروع. اعوذ باللہ من الشیطان اللین الرجیم, بسم اللہ بزرگ جوان سارے صاحبان اچھی سلوا. میں تھوڑے راضی ہاں کیونکہ تو بہت سونی سلوات پڑھی ہے, یہ تو اچھی ہے جکی پڑھو لکھو. الف لام ميم ذلك الكتاب لا ريب فيه هدى للمتقين ودي صلوا. الذين يؤمنون بالغيب ويقيمون الصلاة ومما رزقناهم ينفقون. صلوا. الہی عبادت قبول فرما, حاضرین دے گناہ معاف فرما. میری گل سنو, مجلس نہیں حضرت امام حسین علیہ السلام دی مجلس ہے, عقیدے والا ذکر سارا واسطے دے منٹ دی دعا منگ کے ایڈی سونی پیاری مجلس پڑھنا چاہندا جے ریول دے سال تے نہ کہ ندان تو بھلسی نہ کہ جوان تو بھلسی. بڑا بلا تھی بے, اگر تو آپ نے خاطر آمین آکھو تو میں دعا منگا چا, تھوڑے جہاں ہاتھ اچے کرو چا. الہی عبادت قبول فرما. نہیں یار یہ نہ کرو, ڈھیر سارا مجمع اتنی آمین آکھو جو تاری آمین دی آواز چلو میرے کنا تک تا پہنچ بوے. میرا اللہ جرے حاضر بیٹھے ہن گناہ معاف فرما, میرا اللہ جرے بیمار ہن صحت یا فرما, صدقہ دربار والے دا اے وستی تا قیامت بستی راوے. میرا اللہ میری تمام دعاؤں قبول فرما, بان مجالس دی توفیقات اضافہ فرما, دن دگنی طرح چگنی ترقی عطا فرما. میرے وڈی کہے دعا میں آخری منگدا پیاں, دعا وڈی منگدا پیاں, تے دعا واجب نہیں اوجب ہے. دعا ہی وڈی ہے, ذکر ہی وڈا ہے, مجمع ہی وڈا ہے, آمین وی وڈی ہو. آکھو تم منگا چا دعا. میرا کائنات دا خالق مالک تو کریم ہے, تو عظیم ہے, تو رحیم ہے, وارث حقیقی امام زمانہ دا جلد ظہور فرما. آمین یا رب العالمین. علی علی کر, علی دی قسم ہے علی علی نال باخت لگدا ہے. تیری زندگی ہوئے تیرا بھلا تیوے جڑے ہاتھ بلان دین, شالا بسم اللہ کرا کہیں دے گو محتاج نہ تیوے. میں بسم اللہ کرا بابا تو انوالا سیت دے وے, میں سارا نہ تابے دارا. میں دپیاں علی علی کر, علی دی قسم ہے علی علی نال باخت لگدا ہے. اوے میرے دیکھے میں بلا پر دپیاں علی علی کر, علی دی قسم ہے علی علی نال باخت لگدا ہے. جیرا بلین دے اوہ کو لگدا ہے. کیا بات ہے کیا بات ہے, مجلس نہیں جنت بھائی ہے دری. میں بسم اللہ کرا تاری زندگی ہوئے علی علی کر, علی دی قسم ہے علی علی نال باخت لگدا ہے. میں کہ علی علی کر, علی دی قسم ہے علی علی نال باخت لگدا ہے. عقل تیری وچ فتور ڈھیری نہ علی کو سمجھا تے باخت لگدا ہے. مجلس نہیں جنت بن گئی ہے. میں بسم اللہ کرا, میں بسم اللہ کرا. اچھا بھائی اچھا بھائی, میں بسم اللہ کرا پھر پڑھدا پیاں ہے دری. میں پھر پڑھدا پیاں علی علی کر, علی دی قسم ہے علی علی نال وقت لگدا ہے. عقل تیری وچ فتور ڈھیر ان علی کو سمجھا تے وقت لگدا ہے. علی ولی دے موالیاں دے, علی ولی دے, اوے بول تو بو علی ولی دے, اچے بولو علی ولی دے, موالیاں دے ہمیشہ روشن سینے ہوندن, حرامیاں دے سنگ نہیں ہوندے, او عادتاں تو کمین ہوندن. سارے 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 ہاتھ کھڑا کر کے بھائی.
بسم اللہ کرا علی ولی دے موالی آندے میں کیا کہے علی ولی دے انہوں نے کہا کنا مندے میں انہوں کو آیا تھا میں لگا وے سائیں اے جنے کرنی میرا روح تھی گاج پڑھن تے آئے میرا دل چاہتا میں سونی تے پیاری مجلس پڑھاں مجمع ڈھیر سارے بڑا سارا دربار ہے اتنی دعا پن سو تواری کنو دعا پن سو تے بیڑے پا جیرا اتنا بولے سی کبار اتنا بولے سی جیرا اتنا چوپ اٹھے چوپ نہیں کرنی علی علی کرنی نبی نبی کرنی علی ولی دے موالی آن دے ہمیشہ روشن سینے ہون دے حرامی آن دے تو سنگ نہیں ہون دے او عادتاں تو کمینے ہون دے میرے دیکھے عادتاں تو کمینے ہون دے دل دے اندر ولا علی دی سما کے سمگے تجنتی بنسی وگرنا بغزے علی دا مالک علی دا دشمن تو سوری کے منسی چپ ہوئے میں کیا کہے علی نال جیندا رجو چنگا کوئی نہیں او بندے دا اصل لہو چنگا کوئی نہیں میں زاکری نہ چھوڑے وا مجمع وے سنی شیا برادا تے بندا علی علی نہ کرے میں آخری دفعہ پڑھدا پیاں میں ولا ولا کوئی نہ پڑھساں جیڑا رہ گیا سو رہ گیا جیڑا بندا میں نے صبر کرے سی پیارا بھائی اس بندے دی تکام دور تھی ویٹھی رکھے آخری دفعہ پڑھدا پیاں علی نال جیندا رجو چنگا کوئی نہیں او بندے دا اصل لہو چنگا کوئی نہیں جو نام علی سن کے منہ چا بٹاوے یا بندہ غلط ہے یا پیو چنگا ہاتھ بلند کرو ہے ادری بڑی بڑی مہربانی بھائی سبحان اللہ میرا دل چاہنا میں پہلا قصیدے اللہ ہو دا چپڑا یالی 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 نجف دوالی تارے درازی ہوئے بسم اللہ میں جمعی تیرے واسطے آئے کو گل بڑی خیر میں بسم اللہ کر آباد شاد رہو میرا دل چاند ہے میں قصیدہ پہلا پڑھیں اللہ ہو والا کیونکہ کریمی ہے کربلا والا دی تے او قصیدہ کیونکہ میں مصلی تے بیٹھ کے لکھا اس قصیدے دے وچ میں کو گجرن والے دے وچ مومنہ دیتا ایوارڈ قصیدہ تعالی ہوا لا سارے ملک پاکستان دے ہر سوج جا کے نے پڑھیا ہے لیکن منبر دی قسم قصیدہ سب تو پہلے میں ناچیز لکھی ہے تو اس قصیدے تے ایوارڈ فقط میں نے ملیا ہے آج جے تسا سارے مومنہ دی اجازت ہوئی سارے مومن گج بج کے بولو آج میرا روح چاہندا ہے میرا دل دے میرا تن من دے آج میں قصیدہ انجے پڑھاں جیویں میں گجراں والے پڑھیا ہے تسی میرے نال وعدہ کرے دو انج کرے سو یا انج کرے سو ہاتھ کھل جا سن چلو ٹھیک ہے تساں اچھا بھائی میں بسم اللہ کراں تارے ذہناں دے وچ تارے اذہاناں دے وچ نجف دے والی دی غازی دے بابے دی کعبے دے کعبے دی بی بی بتول دے شوہر دی کعبے دے گوہر دی کتنی عظمت بلند ہے جتنی عظمت بلند ہے اتنی بلند صلوات پڑھو قصیدہ سنو اللہ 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 اللہ
ਵਿੱਚ ਮਾਲਕ ਮਕਾਨ ਆਇਆ ਕੁਰਾਨ ਕਸੀਦਾ ਹੈ ਦਰਦਾ ਮੇਰਾ ਰਜਬ ਤੋ ਕਾਬਾ ਘਰ ਹੈ ਵਾਲੀ ਦੀ ਨਾਮ ਲਈ ਦਾ ਹੈ ਪਹਿਚਾਨ ਹਲਾਲੇ ਦੇ ਸਾਰੇ ਬੋਲੋ ਅੱਲਾਹੁ ਅੱਲਾਹੁ ਅੱਲਾਹ ਰੰਗ ਲਾਵੇ ਜ਼ਿੰਦਗੀ ਵੀ ਬਾਈ ਨੌਕਰੀ ਕਰਾਂ ਬਾਈ ਸਾਰੇ ਬੋਲੋ ਅੱਲਾਹੁ ਅੱਲਾਹੁ ਅੱਲਾਹ ਸੱਤਰ ਵੱਡੀ ਮਜਮਾ ਵੱਡਾ ਆ ਕਦੋਂ ਮੈਂ ਪੜ੍ਹਾਂ ਤਵੱਜੋ ਕਰਨੀ ਹੈ ਆਓ ਸਦਾ ਜਨਾਬ ਦੇ ਹਵਾਲੇ ਕਰੇ ਦਾ ਪਿਆ ਜਿਹੜਾ ਜਿਹੜਾ ਨਾਮੀ ਅਲੀ ਤੂੰ ਸਰਦਾ ਹੈ ਰੱਬ ਵੀ ਉਹ ਬੰਦੇ ਤੇ ਲਾਨਤ ਕਰਦਾ ਹੈ ਸ਼ਾਬਾਸ਼ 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 ਜ਼ਿੰਦਗੀ ਹੋਵੀ ਮਿਲਾ ਦੀ ਹੋਣੀ ਬਾਈ ਸਾਰੇ ਬਾਈ ਹੱਥ ਬੁਲੰਦ ਕਰੋ ਵੱਡਾ ਨਾਰਾ ਹੈਦਰੀ ਵਾਹ ਬਾਈ ਵਾਹ ਮੁੜ ਪੜਾ ਕਿਆ ਬਾਤ ਹੈ ਯਾਰ ਬਿਸਮਿਲ੍ਲਾ ਕਹਿਣਾ ਫਿਰ ਪੜਦਾ ਪਿਆ ਬਿਸਮਿਲ੍ਲਾ ਕਹਿਣਾ ਹਾਂ ਬਾਈ ਅੱਲਾਹੁ ਅੱਲਾਹ ਵਾਹ ਬਾਈ ਵਾਹ
اج مہربان مہربان شکریہ بسم اللہ کرا تیری زندگی ہوے تیری حیاتی ہوے راضی بیٹھی ہو مجمع چنگا ہے میرا دل چاہندے میں تانوں ایک قصیدہ مولا رضا دا سناں جا میں بسم اللہ کرا اچھا میں بسم اللہ کرا چلو ٹھیک ہے بھائی اچھا میں بسم اللہ کرا چلو ٹھیک ہے میں تہاڈے حکم دی تعمیل کرے نا دل چاہندے امام رضا سناواں قصیدہ بڑا چنگا ہے تہاڈے ذہن اندچ امام رضا کتنے بلند ہیں پڑھو صلوات واہ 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 اچھا جی بانی آنا مجالے سے وے کہتے ہیں کھول کے پڑھو ایک عام بارگاہ ہے میں جی کہیں دی بارگاہ ہے وے کہتے ہیں اے بارگاہ ہے مولا رضا دیئے جا مولا رضا دی بارگاہ ہے نا وقت میں نہ مومنہ کو دعا کریں نا نصیب ہووے خدا چماوے شہید کر وہ بلادر ہو ہائے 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 نصیب ہووے خدا چماوے شہید کر وہ بلادر ہو مگر عقیدت دنال چمدے حسین غازی بھرادر ہو میرے دیکھیں جگر محباں دا ٹھار دیندا ہے نجف علی مرتضیٰ دا روزہ دے جیند جنت کو دیکھنا ہے تے دیکھ مولا رضا دا روزہ سبحان اللہ شاباش بھائی کیوں پڑھتے ہو چلو ٹھیک ہے یار قصیدہ بڑا چنگا ہے جناب دے گوش گزار کرنا چاہنا جتنا ذہن دے امام مولا رضا علیہ السلام بلند ہیں اتنی بلند صلوات پڑھو بسم اللہ سنو جگ کولوں حق دی گالے او میرا مولا رضا لجپال شالا جی دے رامن میرے بھرا جی رے گلے دے بیٹھے جندے جندے ہاتھ بلند تھائیں بسم اللہ ناہید جگ انہاں نو دعا کریں دا پیئے جیرے ہاتھ بلند تھائیں شالا مولا رضا دے روزے نال ماسا ہوں بسم اللہ کرنا پھر پڑھتا پیاں سنو جگ کولو حق دیے گالے میرا مولا رضا لجپال میرا مولا رضا لجپال سنو جگ کولو حق دیے گالے میرا مولا رضا لجپال میرا مولا رضا لجپال جیڑا ذکر بڑی بڑی مہربانی بھائی جیرے بلیں دے بیٹھے ہو تو انہوں دعا پیا کرے نا جوندے رہو میں کہ جیندے رہو کوئی آمین تک ہو جا میں کہ تسی جیندے رہو مومن جیندے رہوین بانی ان مجالس جیندے رہوین سارے عزادار جیندے رہوین آنکھوں تا جگ جوندہ رہوے جگ جیوے تک گلہ ہو سی جیوے پورا سٹی جیوے ہاں میں بسم اللہ کرا تیری زندگی ہوئے بھائی ہر بندہ آدھا میں جیندہ رہا ہوں مائیں اچھے بولو مائیں جیندہ رہا ہوں زندگی جو پیاری ہے بھائی تیر چپ کرو تو انہیں کوڑی زندگی پیاری ہے نا ہر بندہ آدھا ہے میں جیندہ رہا ہوں جی تو جیونا چاہدے ہیں نا جونا چاہدے ہیں نا وطنہ ہید جگ تین زندگی لمبی کراندہ ایک عمل رسیں دا پیے بھائی او کیرا ملے جرا زندگی لمبی کریں دے غور کرنا بھائی او کیرا ملے جرا زندگی لمبی کریں دے عمل تے عمل تسا کرنا ہے عمل میں سامنے توجہ کرنی ہاں بھائی دنیا تے جاوے جرا نہ میرے دا ہے موت لکھی ہوے دل دی قضا ہے ہاتھ کھڑے کرو عبادت کرو سارے بھائی اونچا تے بولو نا شاباش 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 زندگی ہاں حیاتی ہو گئی بسم اللہ میرے چاند بسم اللہ کرا بسم اللہ کرا بسم اللہ کرا پھر پڑھدا پیاں ہاں بھائی دنیا تے جاوا جڑا نام رضا ہے موت وی لکھی ہوے تل دی قضا ہے تل دی قضا ہے ایندی چوڑا وچ بکری مثال ہے بن زمین سبحان اللہ سبحان اللہ بسم اللہ سبحان اللہ زندگیاں بڑی بڑی مہربانی جیرے بلیندے بیٹھے ہو بولو تو باویں نہ بولو تو آنی مرضی ہے
ਬੋਲ ਦੇ ਤੁਸੀਂ ਚੰਗੇ ਪਏ ਹੋ ਲੇਕਿਨ ਮੇਰੀ ਗੱਲ ਸੁਣੋ ਜੰਨਤ ਲੱਭਣੀ ਮਰ ਵਜਣ ਦੇ ਬਾਅਦ ਜਿਹੜੇ ਚੁੱਪ ਕਰ ਗਏ ਹੋ ਆਏ ਹੋ ਮੈਂ ਕਿ ਜੰਨਤ ਚ ਥੀ ਆਏ ਹੋ ਨਹੀਂ ਨਾ ਬਾਬਾ ਬਿਸਮਿਲਾ ਕਰਾਂ ਜੰਨਤ ਲੱਭਣੀ ਮਰ ਵਜਣ ਦੇ ਬੋਲੋ ਬਾਅਦ ਇੱਕੋ ਦਫਾ ਪੂਰਾ ਮਜਮਾ ਮੇਰੇ ਲਿਖਿਆ ਜੰਨਤ ਲੱਭਣੀ ਮਰ ਵਜਣ ਦੇ ਬਾਅਦ ਮੈਂ ਇੱਕ ਦੁਨੀਆ ਦੇ ਉੱਤੇ ਤੁਹਾਨੂੰ ਇੱਕ ਜੰਨਤ ਦੀ ਸੈਰ ਕਰਾਵਾਂ ਵਾਤ ਇੰਜ ਕਰ ਸੋਨਾ ਉਹ ਕਿਹੜੀ ਜੰਨਤ ਦੀ ਸੈਰ ਜਿਹੜੀ ਜੱਗ ਕਰਾਉਣਾ ਚਾਹੁੰਦੇ ਤਵਜੋ ਕਹਿੰਦੇ ਆ ਬਾਈ ਕਿਆ ਬਾਤ ਹੈ ਮਜਮੇ ਦੀ ਯਾਰ ਇਹ ਤਾਂ ਜੰਨਤ ਬਣਾਈ ਬੈਠੇ ਕੁਰਾਨ ਦੀ ਕਸਮ ਸ਼ਾਬਾਸ਼ ਮੇਰੇ ਚਾਂਦ ਬਿਸਮਿਲ੍ਲਾ ਕਰਾਂ ਜੀ ਮੇਰੇ ਚਾਂਦ ਮੈਂ ਬਿਸਮਿਲ੍ਲਾ ਕਰਾਂ ਬਾਈ ਸਾਰੇ ਬੜੋ ਹੈਦਰੀ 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 ਉੱਚਾ ਨਾਰਾ ਹੈਦਰੀ ਨਾ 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 ਇਹ ਤਾਂ ਮੈਂ ਤੁਹਾਨੂੰ ਚੈੱਕ ਕੀਤਾ ਕਸੀਦਾ ਤਾਂ ਮੈਂ ਹੁਣ ਪੜ੍ਹਾਂ ਆਖੋ ਤਾਂ ਮੈਂ ਪੜ੍ਹਾਂ ਸਾਰੀ ਜ਼ਿੰਦਗੀ ਹੋਵੇ ਬਾਈ ਮੇਰਾ ਦਿਲ ਚਾਹੁੰਦਾ ਮੈਂ ਕਸੀਦਾ ਤੋਂ ਕੋਈ ਮਾਮੇ ਜ਼ਮਾਨਾ ਦਾ ਸੁਣ ਸੁਣ ਲੈ ਸੋ ਮਾਮੇ ਜ਼ਮਾਨਾ ਜਿਤਨੇ ਬੈਠੇ ਹੋ ਜਾਂ ਖੜੇ ਹੋ ਜਾ ਨਿਗਾਹ ਮੇਰੇ ਪਾਸੇ ਜਿਨ੍ਹਾਂ ਦੀ ਇਹ ਦੁਆ ਕਰਦਾ ਪਿਆ ਪਰ ਜ਼ਿੰਦਗੀ ਹੋਵੇ ਇਮਾਮੇ ਜ਼ਮਾਨਾ ਦਾ ਕਸੀਦਾ ਬਈ ਜਿਸ ਇਮਾਮੇ ਜ਼ਮਾਨਾ ਕਾ ਇੰਤਜ਼ਾਰ ਨਹੀਂ ਵੋ ਬੰਦਾ ਤੋ ਹੈ ਬੰਦੂ ਮੇ ਸ਼ੁਮਾਰ ਨਹੀਂ ਬੰਦਾ ਤੋ ਹੈ ਬੰਦੂ ਮੇ ਸ਼ੁਮਾਰ ਤੁਹਾਡੇ ਜ਼ਿਹਨ ਦੇ ਵਿੱਚ ਜਿਤਨਾ ਜਿਤਨਾ ਇਮਾਮੇ ਜ਼ਮਾਨਾ ਬੁਲੰਦ ਹਨ ਉਤਨੀ ਬੁਲੰਦ ਸਲਵਾਤ ਪੜ੍ਹੋ ਕਸੀਦਾ ਸ਼ੁਰੂ ਅੱਜ ਮੋਮਨ ਜ਼ਿਕਰ ਕਰਾਏ ਹਯਾ ਕੋਈ ਨਹੀਂ ਬੰਦਗੀ ਦਾ ਪਤਾ ਕੋਈ ਨਹੀਂ ਵਧਾ ਭੌਂਕ ਦੇ ਬਾਹਰ ਮੈਨੂੰ ਦੇਖੋ ਪਿਓ ਦਾ ਪਤਾ ਕੋਈ ਨਹੀਂ ਓਏ ਹੋਏ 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 ਬੋਲੋ ਯਾਰ ਸਾਰੇ ਬੋਲੋ ਯਾਰ ਵਾਹ ਬਈ ਵਾਹ ਉਹ ਜੜ ਗਈਆਂ ਨੀ ਅਲੀ ਦੀਆਂ ਦਈਆਂ ਗੱਲ ਫਜ਼ੈਲ ਤੇ ਨਹੀਂ ਮੁੱਕਦੀ ਜਿਹੜੀ ਸ਼ਾਮ 'ਚ ਟੁਰ ਆਉਂਦੀ ਹੈ ਬਿਰਾਂ ਨੂੰ ਰੋਵਣ ਆਉਂਦੀ ਹੈ ਚੇਲਮ ਦੀਆਂ ਦੀਵਾਰਾਂ ਫਜ਼ੈਲ ਤੇ ਤੂੰ ਖੁਸ਼ ਥੀ ਨਾ ਮਸਾਇਰ ਤੇ ਉਹ ਰਾਜ਼ੀ ਥੀਂਦੀ ਹੈ ਜਿਹਦਾ ਨਾਂ ਹੈ ਮੁੱਲ ਮਸਾਇਰ ਨਾ ਮੇਰੇ ਕੋਲ ਕਸੀਦੇ ਮੁੱਕਦੇ ਨਾ ਮੇਰੇ ਕੋਲ ਨਾਤਾਂ ਮੁੱਕਦੀਆਂ ਲੇਕਿਨ ਇਹ ਦਿਨ ਮਜ਼ਲੂਮ ਦੇ ਚੇਲਮ ਦੇ ਜੀ ਬਿਸਮਿਲ੍ਲਾ ਕਰਾਂ ਤੁਸੀਂ ਫਜ਼ੈਲ ਸੁਣਨ ਆਉਂਦੇ ਹੋ ਲੇਕਿਨ ਜਿਹੜੀ ਸ਼ਾਮ 'ਚ ਟੁਰ ਆਉਂਦੀ ਹੈ ਬਿਰਾਂ ਦੇ ਮਕਾਨ ਦੀ ਖਾਤਰ ਆਉਂਦੀ ਹਾਏ ਮੈਂ ਸਦਕੇ ਥੀ ਵੰਨਾਂ ਕੁਰਬਾਨ ਥੀ ਵੰਨਾਂ ਇਮਾਮ ਜ਼ਮਾਨਾ ਤੁਹਾਨੂੰ ਵਸਦਾ ਰੱਖੇ ਇਮਾਮ ਹੁਸੈਨ ਅਲੈਹਿਸ ਸਲਾਮ ਦੀ ਸ਼ਹਾਦਤ ਕੋਈ ਪੜ੍ਹ ਗਏ ਕਹਿ ਨਹੀਂ ਪੜ੍ਹੀ ਗਰੀਬ ਦਾ ਚੇਲਾ ਮੈਂ ਦੋ ਜੁਮਲੇ ਮਜ਼ਲੂਮ ਹੁਸੈਨ ਦੇ ਗੁਰਬਤ ਦੇ ਪੜ੍ਹਨਾ ਚਾਹੁੰਦਾ
ਉਹਦਾ ਮੈਂ ਸਹਿਬ ਪੜ੍ਹਨਾ ਚਾਹੁੰਦਾ ਜਿਹਦੀ ਭੈਣ ਕੁਰਾਨ ਲਿਖੀ ਰਹੀ ਅਮੀਰ ਬਣ ਕੇ ਨਹੀਂ ਗਰੀਬ ਬਣ ਕੇ ਹੈ ਕਰੇ ਤਾਂ ਮੈਂ ਤੈਨੂੰ ਇੱਕ ਭੈਣ ਸੁਣਾਉਣਾ ਚਾਹੁੰਦਾ ਇਹ ਗੱਲ ਦਾ ਮੈਨੂੰ ਜਵਾਬ ਦਿਓ ਜਿਤਨੇ ਮਕਾਣੀ ਜਮ੍ਹਾਂ ਹੋ ਬੰਦਾ ਹੈ ਕਰਨ ਨਾਲ ਥੱਕਦਾ ਨਹੀਂ ਮੈਂ ਕੁਰਬਾਨ ਥੀ ਵੰਜਾ ਮੈਂ ਕੋਸ਼ਿਸ਼ ਕਰਦਾ ਇਹਨਾਂ ਜਵਾਨ ਵੀਰਾਂ ਵਾਸਤੇ ਮੁਸਾਫਰ ਸ਼ਾਮ ਕੇ ਨੂੰ ਆਸੂ ਮੰਗਦਾ ਕਿਉਂਕਿ ਜਵਾਨ ਬੜੇ ਔਖੇ ਰੋਂਦੇ ਨਾ ਮਜ਼ਬੂਤ ਜਿਗਰ ਹੁੰਦਾ ਹੈ ਕਸਮ ਕੁਰਾਨ ਦੀ ਜਵਾਨ ਨਾ ਰੋਵੇ ਤਾਂ ਨਾ ਰੋਵੇ ਜੇ ਕਦੀ ਰੋ ਪੋਵੇ ਤਾਂ 40-40 ਸਾਲ ਰੱਬ ਰੋਂਦਾ ਹੈ ਜੀ ਬਾਬਾ ਬਿਸਮਿਲ੍ਲਾ ਕਰਾਂ ਸ਼ਰਮਾ ਕੇ ਨਾ ਰੋਵੇ ਬਾਬਾ ਬਿਸਮਿਲ੍ਲਾ ਕਰਾਂ ਕੁਰਸੀ ਤੇ ਬਹਿ ਕੇ ਰੋਣ ਵਾਲਾ ਮੁਕਾਣੀ ਤੂੰ ਹੱਥ ਨਾ ਵੱਧ ਮੈਂ ਤੇਰੇ ਪੁੱਤਰਾਂ ਦੇ ਨੋਕ ਤੂੰ ਹੱਥ ਵਧੇ ਨਾ ਮੈਂ ਹੁਸੈਨ ਦੀਦੀ ਯਾਦ ਆ ਵੈਂਦੀ ਹੈ ਸ਼ਾਮੇ ਗਰੀਬਾ ਤੇ ਨਿੱਕੇ ਨਿੱਕੇ ਹੱਥ ਵੱਧ ਗਿਆ ਦੇ ਮੇਰੇ ਡੇਕ ਮੈਂ ਛੋਟੀ ਬਤੂਲ ਮੈਂ ਕੋ ਨਾ ਮਾਰ ਮੇਰਾ ਬਾਬਾ ਮਾਰਾ ਗਏ ਮੇਰੇ ਤੇ ਜ਼ੁਲਮ ਨਾ ਕਰ ਸਖੀ ਦੀਦੀ ਆ ਮੈਂ ਤੇ ਕੋ ਦੂਰ ਲਾ ਦੇਦੀ ਸ਼ਾਬਾਸ਼ ਬਈ ਸ਼ਾਬਾਸ਼ ਬਈ ਸ਼ਾਬਾਸ਼ ਚਲੋ ਠੀਕ ਹੈ ਕਿਉਂਕਿ ਤੁਸੀਂ ਰੋ ਪਏ ਹੋ ਮੈਂ ਕੋਸ਼ਿਸ਼ ਕਰਨਾ ਦਿਨ ਲਾਹਣ ਤੋਂ ਪਹਿਲੇ ਪਹਿਲੇ ਮੈਂ ਮਜਲਿਸ ਮੁਕਾਮਣਾ ਚਾਹੁੰਦਾ ਉਹਦੀ ਵਜ੍ਹਾ ਇਹ ਮੈਂ ਕੋਸ਼ਿਸ਼ ਕਰੇ ਨਾ ਮੱਤਾਂ ਕਹਿ ਪਰਦਾਦਾਰ ਕੋ ਰਾਹ ਦੇ ਵਿੱਚ ਰਾਤ ਮੈਂ ਸਦਕੇ ਥੀ ਵੰਜਾ ਮੈਂ ਕੋਸ਼ਿਸ਼ ਕਰਦਾ ਇਹਨਾਂ ਸਾਰੇ ਮੁਕਾਣੀਆਂ ਕੋ ਟਾਈਮ ਨਾਲ ਘਰਾਂ ਦੀਆਂ ਛੁੱਟੀਆਂ ਦੇਣਾ ਕੋਈ ਲੰਬਾ ਨਹੀਂ ਪੜਨਾ ਜਿਤਨੇ ਮੁਕਾਣੀ ਬੈਠੇ ਹੋ ਹੈ ਕਰਕੇ ਰੋਣਾ ਹੈ ਮਾਤਮ ਕਰਕੇ ਰੋਣਾ ਹੈ ਜਿਤਨੇ ਨਮਾਜ਼ੀ ਬੈਠੇ ਹੋ ਇਮਾਮ ਹੁਸੈਨ ਰਜ਼ਾ ਕਰਾਂ ਜਿਹੜਾ ਬੰਦਾ ਸਾਹਿਬ ਔਲਾਦ ਬੰਦਾ ਬੈਠਾ ਹੈ ਉਹ ਬੰਦਾ ਮੇਰੀ ਗੱਲ ਦਾ ਜਵਾਬ ਲੈ ਕੇ ਹੈ ਵੀ ਕਰੇ ਸੀ ਜਵਾਬ ਵੀ ਮੈਨੂੰ ਦੇ ਸੀ ਮੈਨੂੰ ਰੱਬ ਦੇ ਨਾਂ ਤੇ ਦੱਸੋ ਜਿਨ੍ਹਾਂ ਦੇ ਨਾਲ ਦੀਆਂ ਹੋਵੇ 24 ਸਾਲਾਂ ਦੀਆਂ ਹੈ ਮੁਕਾਣੀ ਦੂਰ ਹੀ ਚੋ ਆਵੇ ਇਸੇ ਮਜਲਿਸ ਦੇ ਵਿੱਚ ਜੀ ਮਾਤਮ ਦੀ ਖਾਤਰ ਗਰੀਬ ਦੀ ਮਜਲਿਸ ਵਿੱਚ ਆਵੇ 24 ਸਾਲਾਂ ਦੀ ਹੋਵੇ ਉਹਦੀ ਧੀ ਹੈ ਰਸ਼ ਦੀ ਵਜ੍ਹਾ ਤੋਂ ਧੀ ਪਿਓ ਤੋਂ ਵਜੇ ਨਿਖੇ ਹੱਥ ਨਾ ਬੰਦ ਮੈਂ ਬਿਸਮਿਲ੍ਲਾ ਕਰਾਂ ਅਤੇ ਉਹ 24 ਸਾਲਾਂ ਦੀ ਬੱਚੀ ਰੋਂਦੀ ਰੋਂਦੀ ਕਿਸੇ ਬੰਦੇ ਦੇ ਕੋਲ ਆ ਖਲੋਵੇ ਅਤੇ ਨਿੱਕੇ ਨਿੱਕੇ ਹੱਥ ਵੱਧ ਕੇ ਆਖੇ ਮੈਂ ਬਾਬੇ ਦੇ ਨਾਲ ਮਜਲਿਸ 'ਤੇ ਆਈ ਹਾਂ ਲੇਕਿਨ ਇੱਥੇ ਮੇਰੇ ਕੋਲ ਬਾਬਾ ਗਾਇਬ ਹੋ ਗਈ ਹੈ ਮੇਰੇ ਤੋਂ ਬਾਬਾ ਛੁੱਟ ਗਈ ਹੈ ਮੈਂ ਕੋ ਅੱਲਾ ਦੇ ਨਾਂ 'ਤੇ ਬਾਬਾ ਗੋਲ ਦੇ ਮੇਰਾ ਤੁਹਾਡੇ 'ਤੇ ਸਵਾਲ ਹੈ ਤੂੰ ਉਸ ਬੱਚੀ ਨੂੰ ਪਿਓ ਗੋਲ ਕੇ ਦੇ ਸੀ ਜਾਂ ਤਮਾਚਾ ਮਰੇ ਸੀ ਹਾਏ ਕਰੋ ਚਾ ਹੌਸਲੇ ਨਾਲ ਹੌਸਲੇ ਨਾਲ ਮੈਂ ਨੌਕਰ ਹਾਂ ਹੁਸੈਨ ਦੀ ਧੀ ਹੈ ਹਾਏ ਹੁਸੈਨ ਹੁਸੈਨ ਦੀ ਧੀ ਹੈ ਅਤੇ 3 ਦਿਨਾਂ ਦੀ ਤੱਸੀ ਹੈ 24 ਸਾਲਾਂ ਦੀ ਛੋਟੀ ਬਤੂਲ ਹੈ ਹਾਏ ਮੇਰਾ ਅੱਲਾ ਬਈ ਮੇਰੇ ਦੇਖੇ ਬੇਗੌਰੀ ਨਾ ਕਰੇ ਮੈਂ ਤਾਂ ਰਾਤ ਬੈਠਾ ਰੋਂਦਾ ਹੋਵੇ ਹੁਸੈਨ ਦੀ 24 ਸਾਲਾਂ ਦੀ ਧੀ ਹੈ ਸਦਕੇ ਥੀ ਵੰਜਾਂ ਅਤੇ ਇੱਕ ਸ਼ਾਮੀ ਦੇ ਕੋਲ ਆ ਖੜੀ ਹੈ ਇਹ ਇਸ ਤਰੀਕੇ ਨਾਲ ਹੱਥ ਵੱਧੇ ਸੀ ਹੱਥ ਵੱਧ ਕੇ ਆਖਾ ਸੀ ਆਪਦੇ ਖੁਦਾ ਕਿੱਥੇ ਮੇਰਾ ਬਾਬਾ ਡਿੱਠਾ ਹੀ ਇਹ ਕਮੀਨਾ ਵੇਖ ਕੇ ਆਦੇ ਤੇਰੇ ਬਾਬੇ ਦਾ ਕਿਆ ਨਾਮ ਹੈ ਬੀਬੀ ਆਦੇ ਮਨ ਵੰਜੇ ਨਾ ਤਾਂ ਵੱਲ ਮੇਰੇ ਬਾਬੇ ਦਾ ਨਾਂ ਤਾਂ ਹੁਸੈਨ ਬੰਦਾ ਸ਼ੀ ਹੋਵੇ ਤੇ ਹਾਏ ਕਿਵੇਂ ਨਾ ਨਿਕਲੇ ਸਾਹਿਬ ਔਲਾਦ ਬੰਦਾ ਧੀਆਂ ਵਾਲਾ ਬੰਦਾ ਹਾਏ ਕਰੇ ਸੀ ਮੇਰੀ ਵੀ ਇੱਕ ਧੀ ਹੈ ਮੈਂ ਸਦਕੇ ਹੋ ਜਾਵਾਂ ਧੀਆਂ ਬਹੁ ਪਿਆਰ ਕਰੇਂਦੀਆਂ ਪੀਵਾਂ ਦੇ ਨਾਲ ਮੇਰੇ ਬਾਬੇ ਦਾ ਨਾਂ ਹੁਸੈਨ ਹੈ ਲੋਕ ਆਦਨ ਸ਼ੀਆ ਰੋਂਦੇ ਨੇ ਇੰਝ ਕਿਉਂ ਨਹੀਂ ਆਦੇ ਸ਼ੀਆ ਮਰ ਕਿਉਂ ਨਹੀਂ ਆਉਂਦੇ ਹੁਸੈਨ ਦਾ ਨਾਮ ਹੈ ਇਹ ਬੇਗੈਰਤ ਮੁਸਲਮਾਨ ਇਹੋ ਜਿਹਾ ਪਿਆਰ ਕੀਤਾ ਹੈ ਹੁਸੈਨ ਦੀ ਧੀ ਜ਼ਮੀਨ 'ਤੇ ਜਣੀ ਹੈ ਅਲੀ ਅਸਗਰ ਦੀ ਭੈਣ ਜ਼ਮੀਨ 'ਤੇ ਜਣੀ ਹੈ ਅਲੀ ਅਕਬਰ ਦੀ ਭੈਣ ਹੈ ਤਾਂ ਕਰੋ ਚਾ ਜ਼ਮੀਨ 'ਤੇ ਜਣੀ ਹੈ ਉਹ ਜਿਹੜਾ ਰੋਣਾ ਕਢਾ ਨੇ ਨਿੱਕੇ ਨਿੱਕੇ ਹੱਥ ਹੀ ਵਧੇਂਦੀ ਆਈਏ ਉੱਠੀਂਦੀ ਵੀ ਆਈਏ ਰੋ ਰੋ ਕੇ ਆਦੀ ਆਈਏ ਮਾਰ ਤਾਂ ਗਿੱਧਾ ਹੀ ਹੁਣ ਤੁਹਾਡਾ ਸਾਹ ਮੇਰਾ ਗਰੀਬ ਬਾਬਾ ਕਿਣਗੀ ਹੈ ਹਾਏ ਹੁਸੈਨ ਹਾਏ ਹੁਸੈਨ ਹਾਏ ਹੁਸੈਨ ਸ਼ਾਬਾਸ਼ ਮੇਰੇ ਜਵਾਨ ਬਿਰਾਵੋ ਇਮਾਮ ਹੁਸੈਨ ਤੁਹਾਨੂੰ ਵਸਦਾ ਅੱਗੇ ਸੋਹਣੇ ਬੈਠੇ ਰਹਿੰਦੇ ਹੋ ਚਲੋ ਮਾਰ ਤਾਂ ਗਿੱਧਾ ਹੀ ਓਏ ਮਾਰ ਤਾਂ ਗਿੱਧਾ ਹੀ ਹੁਣ ਤਾਂ ਦੱਸਾਂ ਮੇਰਾ ਗਰੀਬ ਬਾਬਾ ਕਿਣ ਗਈ ਹੈ ਇਸ ਇਸ਼ਾਰਾ ਕਿਤਾ ਹੈ ਬੀਬੀਆਂ ਨੇ ਵਹਿਣ ਬੁਲੰਦ ਰੋਣੀਆਂ ਬੈਠੀਆਂ ਨਾ ਗਈ ਹੋ ਸੀ ਨਾ ਮੁਸਾਫਰ ਸ਼ਾਹ ਸਦਕਿਓ ਜਲਾ ਮਾਰ ਤਾਂ ਗਿੱਧਾ ਹੀ ਹੁਣ ਤਾਂ ਦੱਸਾਂ ਮੇਰਾ ਗਰੀਬ ਬਾਬਾ ਕਿਣ ਗਏ ਇਹ ਇਸ਼ਾਰਾ ਕਿਤਾ ਹੈ ਉਹ ਜਿਹੜਾ ਡਾਢਾ ਜ਼ਖਮੀ ਆਈ ਕਿਉਂਕਿ ਰਸ਼ ਦੇ ਰਹੀ ਬੀਬੀ ਆਖਿਆ ਨਹੀਂ ਕਮੀ ਨਾ ਦੇ ਜਿਹਨੂੰ ਹਰ ਕੋਈ ਮਰੇਂਦਾ ਵੱਧ
ਬੀਬੀ ਆਦੀ ਆਖਾ ਤਾਂ ਹਿਮੀ ਨਹੀਂ ਦਿਸਦਾ, ਰਾਜ਼ੀ ਥਿਓ ਤੁਹਾਡੀ ਮਰਜ਼ੀ, ਨਾਰਾਜ਼ ਥਿਓ ਤੁਹਾਡੀ ਮਰਜ਼ੀ, ਪਿਟਕਾ ਕਰੋ ਤੁਹਾਡੀ ਮਰਜ਼ੀ, ਅਮੀਰ ਬਣ ਕੇ ਚੁੱਪ ਕਰ ਵਜੋ ਤੁਹਾਡੀ ਮਰਜ਼ੀ, ਮਜਲਿਸ ਹੋਣੇ ਮੁੱਕ ਵਜਣੀ ਹੈ, ਜ਼ਿੰਦਗੀ ਦਾ ਕੋਈ ਪਤਾ ਨਹੀਂ, ਬੰਦਾ ਹੈ ਕਰਨ ਨਾਲ ਥੱਕਦਾ ਨਹੀਂ, ਹਾਏ ਕਰੋ ਤਾਂ 70 ਵੱਡੀਏ, ਪਤਾ ਨਹੀਂ ਕਿਤਨੇ ਮਕਾਣੀਆਂ ਦੀ ਹੈ ਨਿਕਲ ਪੋਸੀ, ਜਨਾ ਬੀਬੀ ਆਖੇ ਨਾ ਮੇਰੇ ਕੋ ਬਾਬਾ ਨਹੀਂ ਦਿਸਦਾ, ਕਮੀਨਾ ਦੇ ਮੇਰੇ ਨੇੜੇ ਆ, ਮੈਂ ਤੇ ਕੋ ਪਿਉੜੀ ਖਾਵਾਂ, ਸ਼ਾਲਾ ਨਾ ਹੀਦ ਜਗ ਮਰ ਵਨਿਆ, ਤੇ ਜੁਮਲਾ ਮੈਂ ਨਾ ਪਣਾ ਕੋਲਾ ਖੜੀਏ ਛੋਟੀ ਬਤੂਲ ਨਿੱਕੇ ਨਿੱਕੇ ਅਦਬਦ ਕੇ ਦੇ ਰਹੀ, ਖਾ ਨਾ ਮੈਨੂੰ ਬਾਬਾ, ਮੈਂ ਬਾਬੇ ਵਾਸਤੇ ਸਿੱਖਦੀ ਵਧੀਆਂ, ਸਦਕੇ ਤੇ ਵਜਾ ਆਏ ਕਰੋ ਤਾਂ 70 ਪੜਦਾ ਪੀਆਂ, ਕਮੀਨਾ ਵੇਖ ਕੇ ਤੇ ਮੈਂ ਤੀਰ ਮਰੇ ਨਾ, ਹਾਏ ਕਰੋ ਹਾਏ ਕਰੋ ਹਾਏ, ਮੈਂ ਕਰਨੀ ਹੈ ਜਿਵੇਂ ਬੁੱਢੜੀ ਮਾਂ ਜਵਾਨ ਦੇ ਜਨਾਜ਼ੇ ਤੇ ਹਾਏ ਕਰੇਂਦੀ ਹੈ, ਵੇਖਿਆ ਤੇ ਮੈਂ ਤੀਰ ਮਰੇ ਨਾ, ਜਖੋ ਵਾਂਜ ਲੱਗੇ ਸਮਝ ਵਣੇ ਉਹ ਗਰੀਬ ਆਈ, ਬਾਬਾ ਮੈਂ ਤੇਰੇ ਨੌਕਰਾਂ ਕਸਮ ਕੁਰਾਨ ਦੀ ਦੀਦ ਦੇ ਦਿਆਂ, ਵਧਨੀ ਤੀਰ ਮਾਰੇ ਕਿਵੇਂ ਲੁਕਾਵਾਂ, ਜਿਹੜੇ ਤੀਰ ਕੀ ਹੈ ਛੋਟੀ ਬਤੂਲ ਦੌੜ ਪਈ, ਬਾਬਾ ਹੱਥ ਨਾ ਬਾਦ ਮੇਰੀ ਮਜਾਲ, ਕਸਮ ਚਾਹ ਕਿਆ ਦਾਪਿਆ, ਇਹ ਤੀਰ ਸ਼ਬੀਰ ਦੇ ਪਾਸੇ ਚ ਲੱਗ ਗਿਆ, ਤੁਸਾਂ ਆਏ ਉੱਚੀ ਨੇ ਕੀਤੀ ਤੀਰ ਦਾ ਲੱਗਣਾ, ਛੋਟੀ ਬਤੂਲ ਜ਼ਮੀਨ ਤੇ ਜਾਣ ਪਈ, ਅੱਛਾ ਬਾਬਾ ਮੈਂ ਬਿਸਮਿਲ੍ਲਾ ਕਰਾਂ, ਉੱਚੀ ਰੋਂਡੀਏ ਫਿਜ਼ਾ ਉਹ ਹੱਕਲ ਮਾਰ ਕੇ ਦੇ ਮਾਸੂਮਾ, ਉਹ ਪਿਉਏ ਤੂੰ ਤੇਰਾ ਕੋਈ ਬਾਬੇ ਤੂੰ ਪਰਦੇ, ਮੈਂ ਪਰਦੇ ਦੀ ਗੱਲ ਨਹੀਂ, ਮੇਰੇ ਮੈਂ ਹੁਸੈਨ ਜੈ ਬਾਦਸ਼ਾਹ ਦੀ ਆ, ਅੰਮਾ ਜੀ ਮੈਨੂੰ ਵੈਸਾ, ਅੱਜ ਮੈਨੂੰ ਬੁੱਢੜਾ ਬਾਬਾ ਸਾਡੇ ਸੀ ਤੇ ਮੈਂ ਵੈਸਾ, ਨਸਰਾ ਵੇ ਬੰਦਾ ਆਪਣੇ ਆਪ ਖੁਸ਼ੀ ਆ, ਜਰਾ ਹੈ ਨਾ ਕਰ ਸਕੇ ਜੀ, ਬਿਸਮਿਲ੍ਲਾ ਕਰਾਂ, ਹੁਸੈਨ ਲਖਮੀ ਸਰ ਚਾਇਆ, ਧੀ ਤੇ ਨਿਗਾਹ ਪਈਏ ਜਿਨਾ ਹੈ ਕਰਨੀ, ਅੱਲਾ ਜਾਣੇ ਬਤੂਲ ਦਾ ਬਜੜੇ ਦੀ ਕਿਹੜੀ ਮਜਬੂਰੀ ਹੈ, ਸ਼ਬੀਰ ਦੀ ਤੂੰ ਸੱਡ ਨਹੀਂ ਮਾਰਾ ਜੀ, ਬਿਸਮਿਲ੍ਲਾ ਕਰਾਂ, ਲਖਮੀ ਪਛਾਣੀ ਟਿਕੇ ਦਾ ਪਿਆ, ਰੋਣ ਵਾਲੇ ਲੋਕ ਉੱਚੀ ਰੋਂਡੀਏ, ਛੋਟੀ ਬਤੂਲ ਬੀਬੀ ਸਕੀਮ, ਰੋਕਿਆ ਦੇ ਅੰਮਾ ਵੱਲ ਜੂ, ਮੈਂ ਕੋ ਬੁਰੜਾ ਬਾਬਾ ਨਹੀਂ ਛੱਡੇਂਦਾ, ਹੱਥ ਨਾ ਬਾਲ ਮੇਰੇ ਮਜਾਲੇ, ਵੱਲਾ ਲੱਗੀਏ ਪਹਿਲਾ ਕਦਮ ਚਾਹ ਸੀ ਡਗਰੇ ਕਰਬਲਾ ਹੱਲੀਏ, ਉਹ ਜਿਹੜਾ ਰੁਨਾ ਕਰਾਂ ਨਹੀਂ, ਦੂਜਾ ਕਦਮ ਚਾਹ ਸੀ ਹੈਵਾਨਾਂ ਦੀਆਂ ਗੋਰੀਆਂ ਜ਼ਮੀਨ ਤੇ ਲੱਗੀਆਂ, ਉਹ ਮੈਂ ਕੋ ਨਿੰਬਾ ਲਿਕ ਸਮੇਂ, ਤ੍ਰੀਜਾ ਕਦਮ ਛੇਦੀ ਪਈ ਆਈ, ਜਿਬਰਾਈ ਹੁਸੈਨ ਦਾ ਮੋਢਾ ਲਾਇ, ਹੁਸੈਨ ਅੱਲਾ ਪਿਆ ਦਈ ਦੀ ਛੱਡ ਗਈ, ਮੇਰੇ ਮਲੈਕਾ ਦਸਵੀਆਂ ਛੋੜ ਦਿੱਤੀਏ, ਆਸਮਾਨ ਮਾਤਾ ਮਾਤਾ, ਬਿਸਮਿਲ੍ਲਾ ਕਰਾਂ ਮੈਂ, ਬਿਸਮਿਲ੍ਲਾ ਕਰਾਂ ਮੈਂ, ਨੋ ਕਰਾਂ ਬਾਬਾ ਬਹਿ ਕਰੋ ਕੁਰਸੀ ਵਾਲਾ, ਮੈਂ ਤੇਰਾ ਤਾਬੇਦਾਰ ਜੀ, ਬਿਸਮਿਲ੍ਲਾ ਕਰਾਂ ਮੈਂ, ਲੱਖ ਦਫਾ ਦਰਾਜ਼ਾ ਹੁਸੈਨ ਅੱਲਾ ਪਿਆ ਦੇ ਦੀ ਕੁਸ਼ਾਰ ਗੇਨ, ਮੇਰੇ ਮਲਾਇਕਾ ਦਸਵੀਆਂ ਛੋੜ ਦਿੱਤੀ, ਹੁਣ ਮੈਂ ਕਿਵੇਂ ਲੋਕਾਂ ਮਾ ਰੋਣ ਵਾਲੇ ਲੋਕ, ਹੁਸੈਨ ਜ਼ਖਮੀ ਸਰ ਜਾਏ ਦੀ ਤੇ ਨਿਗਾਹ ਪਈ, ਅੱਲਾ ਜਾਣੇ ਬਤੂਲ ਬਚੜੇ ਦੀ ਕਿਹੜੀ ਮਜਬੂਰੀ ਹੈ, ਸ਼ਬੀਰ ਸਰ ਨਹੀਂ ਮਾਰਾ, ਮਿੰਦਾ ਦੀ ਸਮੇ ਰੋਣ ਵਾਲੇ ਲੋਕੋ, ਕਯਾਮਤ ਵੇਲਾ ਅਕਲ ਮਾਰ ਕੇ ਦੇ ਅੰਮਾ, ਮੰਗ ਦੁਆ ਮੈਂ ਕੋ ਬਾਬਾ ਸਰ ਗਿੰਨੇ, ਸ਼ਬੀਰ ਇਸ਼ਾਰਾ ਕਰਕੇ ਆ ਰਹੇ ਮਾਸੂਮ ਵਾਲਾ, ਬਾਬਾ ਸਰੇ ਦੇ ਵਾਲਾ, ਹੁਣ ਮੈਂ ਕਿਵੇਂ ਲੁਕਾਵਾਂ, ਇਹਨੂੰ ਧੀ ਆਈਏ ਇਹਨੂੰ ਕਾਤਲ, ਮੈਂ ਕੋ ਮਿੰਬਾ ਦੀ ਕਸਮ ਮੈਂ ਕਾਤਲ, ਸ਼ਰਾਬ ਪੀਤੋ ਆ ਦੀ ਤੇਰੀਆਂ ਦੀ ਤੁਸੀ, ਮੈਂ ਕਿਵੇਂ ਲੁਕਾਵਾਂ, ਇਹਨੂੰ ਧੀ ਆਈਏ ਇਹਨੂੰ ਕਾਤਲ, ਆਏ ਕਮੀ ਨਾ ਸ਼ੇ ਮੈਂ ਰਾਜ਼ਾ ਕਿਆ ਨਾ ਕਰੇ ਹੁਸੈਨ, ਕੇ ਲੱਗਦੀ ਆਈ ਮਾਤਮ ਤਾਂ ਕਰੋ ਨਾ, ਅਕਲ ਮਾਰ ਕੇ ਫਰਮੈ ਮੈਂ ਗਰੀਬ ਦੇ ਸੀਨੇ ਤੇ ਸੰਭਣ ਵਾਲੀ ਦੀਆ ਦੇ ਹੁਸੈਨ ਕਿਉਂ ਛੱਡਈ, ਸੈਦ ਦੇ ਆਯਾਨ ਦੀਆ ਦਾ ਉਹ ਕਿਵੇਂ ਲੈਂਦੀਆਂ, ਸਦਾਈਆਂ ਨਹੀਂ ਵੇਲੀਆਂ ਆਪੇ ਆਵੇਲੀਆਂ, ਆਦੇ ਤੂੰ ਭਿਜੇ ਲੈ ਜਾਂ ਮੈਂ ਬੇਰਾ, ਮੋਗੇ ਮਜਲਿਸ ਮੈਂ ਬਿਸਮਿਲ੍ਲਾ ਕਰਾਂ, ਤੂੰ ਭਿਜੇ ਨਾ ਜਾਂ ਮੈਂ ਭਿਜਾਂ, ਸਾਰੇ ਬੰਦੇ ਰੋਂਦੇ ਪਏ ਹੋ, ਮੈਂ ਬਿਸਮਿਲ੍ਲਾ ਕਰਾਂ, ਹੁਸੈਨ ਦੀ ਤੇ ਬਸ ਵੇਖ ਕੇ ਦੇ ਸਕੀਨਾ ਜੀ, ਬਾਬਾ ਇਹ ਵੱਡਾ ਜ਼ਾਲਿਮ ਇਹ ਲਿਆਜ਼ ਕੋਈ ਨਹੀਂ ਕਰ, ਛੋੜ ਲੈ ਮੇਰੀ ਗਰਦ ਘਰ ਵੱਲ ਵੋਜ, ਆਲੇ ਬਾਬਾ ਮੈਂ ਤੇ ਕੋ ਕੱਲਾ ਨਾ ਛੁੜੇ ਬਾਬਾ, ਜ਼ਰਬਾ ਮਰੇ ਸੀ ਮੈਂ ਕੁਰਾਨ ਪੜ੍ਹਦਾ,
ਬਾਬਾ ਸ਼ਹੀਦ ਕਰਕੇ ਟੁਰ ਹੋਏ ਸੀ ਬਾਬਾ ਮੈਂ ਤੇਰੇ ਹੱਥ ਜੁੜੇ ਸ ਮੈਂ ਤੇਰੇ ਪੇਟ ਜੁੜੇ ਸ ਮੈਂ ਤੇਰੀ ਤਾਤ ਲੱਲਾ ਕੋਲੇ ਸ ਹੱਥ ਨਾ ਬਸ ਮੈਂ ਘੁੰਮੀ ਮਾਰਦੀ ਕਿਸ ਮੈਂ ਹੱਥਾਂ ਦਾ ਨਾਮ ਆਇਆ ਗਰੀਬ ਸੁਣਦਾ ਆਇਆ ਪੈਰਾਂ ਦਾ ਨਾਮ ਆਇਆ ਗਰੀਬ ਸੁਣਦਾ ਆਇਆ ਮੈਂ ਲੱਗਦਾ ਬਾਦਰਾ ਲਾ ਜਰਲ ਤਾਤ ਲੱਲਾ ਦਾ ਨਾਮ ਆਇਆ ਹੁਸੈਨ ਰੁਣਾ ਰੋ ਗਿਆ ਦੇ ਤਾਤ ਲੱਲਾ ਕਿਤਾ ਵਾਲਾ ਵੇ ਜੋ ਸਾਰ ਮਿਲੀ ਤਾ ਤੂੰ ਆਦਵਾ ਦੇਂਦੀ ਰਾਜ਼ੇ ਤੇ ਗੁਸਰ ਨਨੇ ਬਿਸਮਿਲ੍ਲਾ ਇਹ ਮੌਜਜ਼ਾ ਹੀ ਇਹ ਮੌਜਜ਼ਾ ਅੱਛਾ ਬਾਬਾ ਮੈਂ ਬਿਸਮਿਲ੍ਲਾ ਕਰਾਂ ਜਿੱਤਰੇ ਬੰਦੇ ਰੋਂਦੇ ਪਾਇਓ ਜੀ ਬਿਸਮਿਲ੍ਲਾ ਕਰਾਂ ਰੋਣ ਵਾਲੇ ਲੋਕ ਲੋ ਹੱਥ ਖੋਲੋ ਮੈਂ ਇੱਕ ਦੁਆ ਮੰਗਦਾ ਅੱਲਾ ਦਾ ਨਾਂ ਵੇ ਆਖਰੀ ਮਕਾਨ ਹੱਥ ਖੋਲੋ ਜ਼ਿੰਦਗੀ ਦਾ ਕੋਈ ਪਤਾ ਨਹੀਂ ਦੁਆ ਮੰਗੀ ਕਰ ਸੱਤ ਪੁੱਤਰ ਆਉਣੀ ਅੱਲਾ ਇੱਕ ਧੀ ਜ਼ਰੂਰ ਪੁੱਤਰ ਜਾਇਦਾਦ ਮਾਲਕ ਨੀ ਸਦਕੇ ਬਣਾ ਧੀ ਮਈਆ ਦੀਵਾਰ ਲਾਉਂਦੀ ਹੱਥ ਨਬ ਅੱਲਾ ਕਰੇ ਸ਼ਾਲਾ ਕਹਿੰਦੀ ਦਵੜਾ ਪੀਉ ਨੰਬਰੇ ਜੇ ਪੀਉ ਮਰ ਵਲੇ ਤੇ ਜਨਾਜ਼ੇ ਨੂੰ ਖਾਰੀ ਜਰਾ ਦਾ ਵਲੇ ਇਹ ਮੁਕਾਨੀ ਆਰ ਕੇ ਸਭ ਵੇਲੇ ਭੀਕ ਨੇ ਦਰ ਮਾਤਾ ਮੈਂ ਬਿਸਮਿਲ੍ਲਾ ਕਰ ਸਾਰੀ ਰਾਤ ਪਿਉ ਤੇ ਜਨਾਜ਼ੇ ਦਾ ਪਾਵ ਨੱਪੀ ਰਵੇ ਰੋ ਰੋ ਕੇ ਦੀ ਰਵੇ ਜੇ ਮੇਰਾ ਬੁੱਢੜਾ ਬਾਬਾ ਬਾਬਾ ਤੂੰ ਤਾਂ ਟੁੜਿਆ ਵੇਲੇ ਤੇਰੇ ਟੁਰਨ ਦੇ ਬਾ ਤੇਰੇ ਪੁੱਤਰਾਂ ਦੀ ਮਰਜ਼ੀ ਸਾਗੂ ਕੋਈ ਜਾਣੀ ਤੇ ਭਾਵੇ ਲਾਇਆ ਕੁਰਾਨ ਮੇਰੇ ਜ਼ਾਦਰ ਕਾਸ਼ ਵਾਲਾ ਨਸਰ ਬਰਬਾਦ ਦਿਵੇ ਸ਼ਿਮੇ ਦੇ ਮੈਂ ਕਮੇਂਬਾ ਦੀ ਕਸਮ ਹੈ ਜ਼ਰਬਾ ਮਰੇਂਦਾ ਰਹੀਏ ਬੀਬੀ ਹੱਥ ਵਧੇ ਨਹੀਂ ਰਹੀਏ ਉਹ ਜਿਹੜਾ ਰੁਨਾ ਕਢਾਣੀ ਪਹਿਲੀ ਜ਼ਰਾ ਮਾਰੀਏ ਸ਼ਬੀਰ ਅੱਲਾ ਕੋ ਯਾਦ ਕੀਵੇ ਹਿੰਦੂ ਜੀ ਜ਼ਰਾ ਮਾਰੇ ਸ਼ਬੀ ਨਾਨੇ ਕੋ ਯਾਦ ਕਰਕੇ ਤੇ ਨਾਨਾ ਤੇਰੀਆਂ ਉਮਦਾ ਛੁੱਟੀਆਂ ਮੇਰੀਆਂ ਭੈਣਾਂ ਲੁੱਟੀਆਂ ਤੀਤਰੀ ਜੀ ਜ਼ਰਾ ਮਾਰੀਏ ਹੁਸੈਨ ਖੂਨ ਬਹਿਰ ਨਹੀਂ ਆਇਆ ਵੇਖਿਆ ਤਾਂ ਹੁਸੈਨ ਮੈਂ ਜ਼ਰਬਾ ਮਰੇ ਨਾ ਅੱਲਾ ਜਾਣੇ ਤੇਰਾ ਖੂਨ ਬਹਿਰ ਕਿਉਂ ਨਹੀਂ ਆਇਆ ਸ਼ਬੀਰੀ ਉਹ ਜਿਹਾ ਜਵਾਬ ਦਿੱਤਾ ਜਿਹੜਾ ਵੱਡਾ ਜ਼ਾਲਿਮ ਆਇਨੇ ਹੱਥੋਂ ਖੰਜਰ ਢਾਇ ਪਈ ਹੈ ਉਹਨੇ ਖੰਜਰ ਡੱਟਾ ਜਨਾ ਗਰੀਬਾ ਕੇ ਹੱਥ ਚ ਕਾਦਲ ਥੱਕ ਪਏ ਵਾਹ ਬਈ ਵਾਹ ਵਾਹ ਬਈ ਵਾਹ ਵਾਹ ਬਈ ਵਾਹ ਵੇਖ ਕੇ ਦੋ ਸੈਂ ਕਹਿੰਦੇ ਨਾਲ ਗੱਲਾਂ ਪਿਆ ਕਰੇ ਨ ਅਜੇ ਕਮੀਨਾ ਜਿੱਤਾਂ ਤੋਂ ਜ਼ਰਮਾ ਮਰੇ ਨੇ ਮੇਰੀ ਮਾਂ ਦਾ ਹੱਥ ਆਵੇ ਲੈ ਜਿਹੜੀ ਰੋ ਰੋ ਕੇ ਆਦੀਏ ਜਲ ਜਲ ਮਾਰੇ ਮੈਂ ਔਖਾ ਪਲੇ ਦੀ ਰਹੀ ਹਾਂ ਜੀ ਬਿਸਮਿਲ੍ਲਾ ਕਰਾ ਰਹੀ ਹੈ ਪਿਉ ਦਾ ਕਾਤਿਲ ਉਹ ਝਿਣਕਾ ਨੇ ਦਾਦੀ ਮਿੰਨਤ ਕਰੇ ਦੀ ਰਹੀ ਹੈ ਰੀ ਹੈ ਸਾਇਆ ਕਾਢ ਮਾਤਾ ਦੁਆ ਮੰਗਾਵਾ ਚਾ ਅਗਲਾ ਵੈਣ ਪੜੀ ਵਜਾ ਜੀ ਮੈਂ ਬਿਸਮਿਲ੍ਲਾ ਕਰ ਮੈਂ ਲੱਖ ਦਾ ਬਾਦਰ ਆ ਜਿਹੜੇ ਵੇਲੇ ਛੇਵੀਂ ਦਰਬ ਚੱਲੀਏ ਪਿਉ ਦੇ ਸੀਨੇ ਤੇ ਆ ਜਣੀਏ ਆਖੋ ਤਾਂ ਪੜੀ ਵਜਾ ਇੱਕ ਵੈਣ ਔਖਾ ਇਹੋ ਜਿਹਾ ਪਿਆਰ ਕੀਤਾ ਹੁਸੈਨ ਦੀ ਦੌੜ ਪਈਏ ਉੱਥਾ ਲੱਗੀਏ ਜੇ ਜਿੱਦਾਂ ਚਾਚ ਦੀ ਲਾਸ਼ ਹੈ ਰੋਣ ਵਾਲੇ ਲੋਕੋ ਕੋਈ ਕਿਆ ਮਤ ਵੇਲਾ ਹੈ ਚਾਚ ਦੀ ਲਾਸ਼ ਜਣੀਏ ਰੋ ਰੋ ਕੇ ਦੀ ਬੇ ਚਾਚਾ ਦੱਸਣ ਆਈਆਂ ਖੰਜਰ ਚੱਲੇ ਦਾ ਖੜੇ ਝਣਕਾ ਵੀ ਦੇ ਦਾ ਖਾਤਮ ਕਰੋ ਖੰਜਰ ਚੱਲੇ ਦਾ ਖੜੇ ਝਣਕਾ ਵੀ ਦੇ ਆਖਰੀ ਵੇਲੇ ਤੇਰਾ ਮਜ਼ਰੂਮ ਬਾਬਾ ਕੋਈ ਗੱਲ ਕਰੇ ਨਾ ਜਾਂ ਕੋਈ ਨਾ ਰੋ ਕਹਿੰਦੇ ਚਾਚਾ ਤੇ ਕੋਈ ਕਹਿੰਦੇ ਜ਼ਵਾ ਸ਼ਿਮਰ ਦੇ ਖੰਨਾ ਤਲੇ ਬਾਬਾ ਤੜਫਦਾਏ ਤੇਰਾ ਰੋ ਕਿਹਾ ਦਾ ਸ਼ਿਮਰ ਕਿਉਂ ਡਰਦਾ ਖੜੇ ਪੜੀ ਵਈਆ ਬਿਸਮਿਲ੍ਲਾ ਕਰਾਂ ਲੱਖ ਦਾ ਫਾਦਰ ਅਜ਼ਰ ਰੋ ਕੇ ਦੇ ਚਾਚਾ ਕਹਿੰਦੇ ਸਵਾ ਬਾਬਾ ਰੋ ਰੋ ਕੇ ਆਦਾ ਸ਼ਿਮਰ ਕਿਉਂ ਡਰਦਾ ਖੜੇ ਤੁਹਾਡਾ ਦਿਲ ਹੈ ਤਾਂ ਅੱਜ ਮੈਂ ਮਕਾਨ ਦੇਣਾ ਚਾਹੁੰਦਾ ਅੱਧਾ ਮਿੰਟ ਕੋਈ ਗਰੀਬ ਦੇ ਗੁਰਬਤ ਕੋ ਰੋਸੀ
ਹਾਏ ਕਰੋ ਤਾਂ ਮਜਲਿਸ ਮੁਕੇਂਦਾ ਪੀਆਂ, ਹਾਏ ਕਰੋ ਤਾਂ ਗੱਲ ਵੱਡੀ ਰੁਖੀ ਜਾਈਏ, ਕੱਪੇ ਗੱਲ ਚੁਗਾ ਦੀ ਦਵਾਣ ਬਲਾ ਤੇ ਸਕੀ ਨਾ ਮੈਂ ਨਾਰਾਜ਼ ਚਾਚਾ ਕਿਉਂ ਨਾਰਾਜ਼ ਹੈ, ਕੱਪੇ ਗੱਲ ਜਵਾ ਦੇ ਮੈਂ ਕੁਰਸਾ ਤੇਰਾ ਬਾਬਾ ਜੋ ਕੁਰਦਾ ਰਹੀ ਹੈ ਤੇ ਸ਼ਿਮਰ ਦੀ ਮਿੰਨਤ ਕਿਉਂ ਨਹੀਂ ਕੀਤੀ, ਕੋਈ ਤਾਂ ਹਾਏ ਕਰੇ ਜਿਹਾ ਰੋ ਕਹਿੰਦੇ ਚਾਚਾ ਕਹਿ ਦੇ ਸਵਾ ਜ਼ਰਬਾ ਮਾਰੇ ਦਾਲੀ ਹੈ ਮੁਕਾਂ ਦਿਓ ਤਾਂ ਮੈਂ ਸੁਣਦਾ ਪੀਆਂ ਬਦਰ ਪਦਰ ਨੇ ਦੋ ਜਗਤ ਸਰਦਾਰੀ ਹੁਸੈਨ ਮਾਪੁਸਾ ਫਿਰਦੇ ਹੈ ਦੋ ਜਗਤ ਸਰਦਾਰੀ ਹੁਸੈਨ ਮੁਸਾ ਫਿਰਦੇ ਹੈ ਦੋ ਜਗਤ ਸਰਦਾਰੀ ਹੁਸੈਨ ਮੁਸਾ ਫਿਰਦੇ ਜੁਮਲਾ ਕਰਾ ਰੋਣਾ ਚਾਹੁੰਦੇ ਤਾਂ ਜੁਮਲਾ ਵੱਡਾ ਪੜਦਾ ਪੀਆਂ ਇੱਕ ਵਾਲ ਜੋਡਾ ਮੈਂ ਬਿਸਮਿਲ੍ਲਾ ਕਰਾਂ ਮੇਰੀ ਮਜਾਲ ਲੱਗਦਾ ਫਾਦਰ ਅਸਾ ਕੋਈ ਮਰੇ ਬੇਵਤਨ ਅੱਲਾਹੁਮਾ ਸੱਲੇ ਅਲਾ ਮੁਹੰਮਦ ਵਾਲ ਮੁਹੰਮਦ, ਰੋਂਦੀ ਹੋਈ ਅੱਖੀ ਨਾਲ ਦੁਆ ਮੰਗੋ ਮੌਲਾ ਕਹਿਣ ਯਾ ਹੁਸੈਨ, ਚਲੋ ਦੁਆ।